ਤੁਸੀਂ ਪਲਾਸਟਿਕ ਦੇ ਡੱਬੇ ਨਾਲ ਟੋਰਨੈਡੋ ਬਣਾ ਸਕਦੇ ਹੋ। ਇਸ ਲਈ ਤੁਹਾਨੂੰ ਸਿਲੰਡਰ ਦੇ ਆਧਾਰ ਦਾ ਪਲਾਸਟਿਕ ਦਾ ਡੱਬਾ ਚਾਹੀਦਾ ਹੈ, ਇੱਕ ਬੋਤਲ ਜਿਸ ਦੇ ਨਾਲ ਤੁਸੀਂ ਇਸ ਨੂੰ ਹਿਲਾਓ ਯੰਤਰ ਜਾਂ ਸਪਿਨਰ ਬਣਾਓਗੇ। ਸਾਈਕਲ ਦੀ ਤਾਰ ਅਤੇ ਪਲਾਸਟਿਕ ਦੀ ਸੀਡੀ ਦੀ ਸਟ੍ਰਿਪ ਉੱਤੇ ਗੂੰਦ ਲਗਾਓ ਤਾਂ ਜੋ ਸਪਿਨਰ ਬਣ ਸਕੇ। ਬੋਤਲ ਦੇ ਢੱਕਣ ਵਿੱਚ ਮੋਰੀ ਕਰੋ ਅਤੇ ਸਾਈਕਲ ਦੀ ਟਾਇਰ ਦੀ ਤਾਰ ਅਤੇ ਨੱਟ ਨੂੰ ਉਸ ਵਿੱਚ ਦਬਾ ਕੇ ਲਗਾ ਦਵੋ। ਪੁਰਾਣੀ ਪਲਾਸਟਿਕ ਦੀ ਬੋਤਲ ਦਾ ਮੂੰਹ ਕੱਟ ਲਵੋ ਅਤੇ ਉਸ 'ਤੇ 12 ਪੱਤੀਆਂ ਬਣਾ ਕੇ ਪੱਖਾ ਬਣਾਓ ਅਤੇ ਰੰਗੀਨ ਟੇਪ ਨਾਲ ਸਜਾਓ। ਹੁਣ ਹਰੇਕ ਪੱਤੀ ਨੂੰ ਕਰਵ ਦੀ ਸ਼ਕਲ ਦਿਓ ਅਤੇ ਪੱਖੇ ਦੇ ਬਲੇਡ ਵਾਂਗ ਮੋੜੋ। ਪੱਖੇ ਦੇ ਪ੍ਰੋਪੈਲਰ ਦੇ ਨਾਲ ਸਕਰਿਊ ਲਗਾ ਕੇ ਉਸ ਦੇ ਲਾਲ ਢੱਕਣ ਨਾਲ ਜੋੜ ਦਿਓ। ਹੁਣ ਇਸ ਸਪਿਨਰ ਅਤੇ ਅੱਧੇ ਭਰੇ ਪਾਣੀ ਦੇ ਡੱਬੇ ਵਿੱਚ ਰੱਖੋ ਅਤੇ ਉਸ ਦਾ ਢੱਕਣ ਬੰਦ ਕਰ ਦਿਓ। ਜਲ ਦਾ ਤੂਫਾਨ ਟੋਰਨੈਡੋ ਹੁਣ ਤਿਆਰ ਹੈ। ਇਸ ਪੂਰੀ ਅਸੈਂਬਲੀ ਨੂੰ ਛੱਤ ਦੇ ਪੱਖੇ ਥੱਲੇ ਰੱਖੋ। ਇਹ ਪਲਾਸਟਿਕ ਸਪਿਨਰ ਪੱਖਾ ਬਹੁਤ ਤੇਜ਼ੀ ਨਾਲ ਘੁੰਮੇਗਾ ਅਤੇ ਪਾਣੀ ਵਿੱਚ ਇੱਕ ਛੋਟਾ ਜਿਹਾ ਪਾਣੀ ਵਿੱਚ ਹੀ ਖੂਹ ਬਣਾਵੇਗਾ। ਇਹ ਸਪਿਨਰ ਪਾਣੀ ਨੂੰ ਅੰਦਰ ਲਵੇਗਾ ਜਿਸ ਦੇ ਨਾਲ ਬਹੁਤ ਹੀ ਸੁੰਦਰ ਖੂਹ ਬਣੇਗਾ। ਇਹ ਤੂਫਾਨੀ ਖੂਹ ਬਹੁਤ ਹੀ ਖੂਬਸੂਰਤ ਖੂਹ ਹੋਵੇਗਾ।